ਚੋਣਾਂ ਨੂੰ ਲੈ ਕੇ ਹੁਣ ਤਿਆਰੀਆਂ ਪੂਰੀ ਕੀਤੀ ਜਾ ਚੁੱਕੀ ਹੈ। ਜੇ ਆਪਾਂ ਗੱਲ ਕਰੀਏ ਮੋਹਾਲੀ ਜ਼ਿਲ੍ਹੇ 'ਚ ਅਸੀਂ ਮੌਜੂਦ ਹੈ ਪੋਲਿੰਗ ਸਟੇਸ਼ਨ 'ਚ, ਲੋ ਐਂਡ ਆਰਡਰ ਨੂੰ ਵੇਖਦੇ ਹੋਏ ਕਈ ਤਿਆਰੀਆਂ ਕੀਤੀ ਗਈ ਨੇ। ਹਾਲਾਂਕਿ ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ ਤੋਂ ਬਾਅਦ ਹੁਣ ਪੁਲਿਸ ਵੱਲੋਂ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਪੂਰਾ ਜਾਇਜ਼ਾ ਲਿੱਤਾ ਗਿਆ। ਪੋਲਿੰਗ ਬੂਥ 'ਚ ਅਸੀਂ ਮੌਜੂਦ ਹਾਂ ਜਿੱਥੇ ਵੱਖ ਵੱਖ ਜਿਹੜੀ ਡਿਊਟੀਜ਼ ਇੱਥੇ ਸੌਂਪੀ ਗਈ ਔਰ ਸੀਨੀਅਰ ਅਧਿਕਾਰੀਆਂ ਦੀ ਡਿਊਟੀ ਲਾਈ ਗਈ ਹੈ, ਕਿਸ ਤਰ੍ਹਾਂ ਮੈਨੇਜਮੈਂਟ ਜਿਹੜੀ ਹੈ ਉਹ ਕਰਨੀ ਹੈ, ਕਿਸ ਤਰ੍ਹਾਂ ਪੁਲਿਸ ਸਟੇਸ਼ਨ ਜਾਂ ਪੁਲਿਸ ਦੀ ਡਿਊਟੀ ਕਿੱਥੇ ਕਿੱਥੇ ਜਿਹੜੇ ਹੈਗੇ ਪੂਰਾ ਕਾਊਂਟਰਸ ਲਾਏ ਗਏ ਨੇ, ਇਸ ਨੂੰ ਲੈ ਕੇ ਪੂਰੀ ਤਿਆਰੀਆਂ ਜਿਹੜੀਆਂ ਉਹ ਕੀਤੀ ਜਾ ਚੁੱਕੀ ਹੈ। ਤਸਵੀਰਾਂ ਤੁਸੀਂ ਵੇਖ ਰਹੇ ਹੋ ਮੋਹਾਲੀ ਜ਼ਿਲ੍ਹੇ ਦੀ ਨੇ, ਸਾਡੇ ਨਾਲ ਸੀਨੀਅਰ ਆਫਿਸਰ ਮੌਜੂਦ ਨੇ। ਸਰ, ਕਿਉਂਕਿ ਹੁਣ ਕੱਲ੍ਹ ਤੋਂ ਪੂਰਾ ਜਿਹੜਾ ਪੋਲਿੰਗ ਹੋਣ ਵਾਲੀ ਹੈ, ਇੱਥੇ ਪੋਲਿੰਗ ਬੂਥ 'ਤੇ ਖੜ੍ਹੇ, ਤਿਆਰੀਆਂ ਕਿਸ ਤਰ੍ਹਾਂ ਦੀ ਨੇ ਪੁਲਿਸ ਦੀ, ਖਾਸ ਤੌਰ 'ਤੇ ਲੋ ਐਂਡ ਆਰਡਰ? ਜਿਹੜੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਗਾਈਡਲਾਈਨਸ ਮੁਤਾਬਕ ਇਹ ਅਨੰਦਪੁਰ ਸਾਹਿਬ ਕੌਂਸਟੀਚੁਐਂਸੀ, ਪਾਰਲੀਮੈਂਟਰੀ ਕੌਂਸਟੀਚੁਐਂਸੀ 'ਚ, SAS ਨਗਰ ਅਸੈਂਬਲੀ ਦੇ ਜਿੰਨੇ ਵੀ ਪੁਲਿਸ ਪ੍ਰਬੰਧ ਨੇ ਉਹ ਐਸ ਪਰ ਗਾਈਡਲਾਈਨਸ ਉਹਦੇ ਮਤਲਬ ਪੂਰੇ ਉਹਨਾਂ ਨੂੰ ਫੋਲੋ ਕੀਤਾ ਜਾ ਰਿਹਾ। ਇਹ ਬੇਸਿਕਲੀ ਡਿਸਟ੍ਰੀਬਿਊਸ਼ਨ ਸੈਂਟਰ ਹੈਗਾ ਜਿੱਥੇ ਮਤਲਬ 3 ਟਾਇਰ ਸਿਕਿਉਰਿਟੀ ਲੱਗੀ ਹੋਈ ਹੈ, ਆਊਟਰ ਕਾਰਡਨ ਲੱਗਾ ਹੋਇਆ ਸੋ ਦੈਟ ਕੋਈ ਬੰਦਾ ਅੰਦਰ ਨਾ ਆਵੇ, ਗੇਟ ਮੈਨੇਜਮੈਂਟ ਹੈ ਕਿ EVMs ਜਿਹੜੀਆਂ ਨੇ ਪ੍ਰੋਪਰ ਅੰਡਰ ਪੁਲਿਸ ਸਿਕਿਉਰਿਟੀ ਬਾਹਰ ਜਾਣ। ਉਸ ਤੋਂ ਬਾਅਦ ਇਨਰ ਕਾਰਡਨ ਲੱਗਾ ਹੋਇਆ, ਪ੍ਰੋਪਰ ਪਾਰਕਿੰਗ ਅਰੇਂਜਮੈਂਟਸ ਹੈਗੀਆਂ ਨੇ, ਬੱਸਿਸ ਦੀ ਜਿੱਥੇ ਰੂਟ ਪਲਾਨ ਸਭ ਕੁਝ ਉਹ ਸਾਰੇ ਇੱਥੇ ਬਰੀਫਿੰਗ ਮੁਲਾਜ਼ਮਾਂ ਨੂੰ ਕੀਤੀ ਜਾ ਰਹੀ ਹੈ। ਤੇ ਸਰ, ਇਸ ਤੋਂ ਇਲਾਵਾ ਲੋ ਐਂਡ ਆਰਡਰ ਨੂੰ ਵੇਖਦੇ ਹੋ, ਜਿੱਦਾਂ ਤੁਸੀਂ ਦੱਸਿਆ ਕਿ ਗੇਟ ਤੇ ਉਹਦੇ ਨਾਲ ਨਾਲ ਹੋਰ ਕਿਸ ਤਰ੍ਹਾਂ ਦੀ ਤਿਆਰੀਆਂ ਨੇ, ਕਿਉਂਕਿ ਇੱਥੇ ਇੰਪਲੋਈ ਜਿਹੜੇ ਇਹਨਾਂ ਨੂੰ ਦਿੱਤਾ ਗਿਆ ਉਸ ਨੂੰ ਲੈ ਕੇ? ਇਸ ਤੋਂ ਇਲਾਵਾ ਮਤਲਬ ਕਿ ਇਹ ਤਾਂ ਤੁਹਾਨੂੰ ਆਊਟਰ ਕਾਰਡਨ ਬਾਰੇ ਇੱਥੇ ਦੱਸਿਆ ਗਿਆ। ਇਸ ਅਸੈਂਬਲੀ ਸੈਗਮੈਂਟ ਦੇ ਵਿੱਚ 121 ਲੋਕੇਸ਼ਨਸ ਨੇ। ਓਕੇ, 121 ਲੋਕੇਸ਼ਨਸ ਦੇ ਵਿੱਚ ਸਿੰਗਲ ਡਬਲ ਟ੍ਰਿਪਲ ਕਾਰਡ ਦੇ ਹਿਸਾਬ ਨਾਲ, ਜਿੰਨੀ ਨੋਰਮ ਦੇ ਹਿਸਾਬ ਨਾਲ ਅਸੀਂ ਸਾਰੀ ਫੋਰਸ ਲਾਈ ਹੋਈ ਹੈ, ਵਿਚ ਇਜ਼ ਉਹਨੂੰ ਐਡੀਕੁਏਟਲੀ ਅਸੀਂ ਕਵਰ ਕਰਾਂਗੇ ਥਰੂ ਪੈਟਰੋਲਿੰਗ ਪਾਰਟੀਜ਼। ਐਂਡ ਇਸ ਤੋਂ ਇਲਾਵਾ ਸਾਡੀ ਸਿਵਲ ਪ੍ਰਸ਼ਾਸਨ ਦੇ ਨਾਲ ਐਗਜ਼ੈਕਟਿਵ ਮੈਜਿਸਟਰੇਟਸ ਵੀ ਲੱਗੇ ਹੋਏ ਨੇ ਟੂ ਡੀਲ ਵਿਦ ਐਨੀ ਲੋ ਐਂਡ ਆਰਡਰ, ਕਿਉਂਕਿ ਹੁਣ 48 ਘੰਟੇ ਬਹੁਤ ਅਹਿਮ ਹੁੰਦੇ ਨੇ, ਚਾਹੇ ਉਹ ਲੋ ਐਂਡ ਆਰਡਰ ਦੀ ਗੱਲ ਹੋਵੇ, ਬਾਰਡਰ ਸਟੇਟ, ਇੰਟਰ ਸਟੇਟ ਨਾਕੇ ਹੋਣ, ਜਾਂ ਫਿਰ ਨੇੜੇ ਤੇੜੇ ਜਿੰਨੇ ਵੀ, ਕਿਉਂਕਿ ਸੈਂਸਿਟਿਵ ਕਹਿ ਸਕਦੇ ਮੋਹਾਲੀ ਜ਼ਿਲ੍ਹਾ, ਚੰਡੀਗੜ੍ਹ, ਹਰਿਆਣਾ, ਹਿਮਾਚਲ ਬਿਲਕੁਲ ਨੇੜੇ ਤੇੜੇ, ਉਹਨੂੰ ਲੈ ਕੇ ਕਿਸ ਤਰ੍ਹਾਂ ਦੀ ਜਿਹੜੀ ਹੈਗੀ ਕੋਆਰਡੀਨੇਟ ਕੀਤਾ? ਇਸ ਤਰੀਕੇ ਦੇ ਹਿਸਾਬ ਨਾਲ ਸਾਡੇ ਇੰਟਰ ਸਟੇਟ ਨਾਕਾਜ਼ ਲੱਗੇ ਹੋਏ ਨੇ, ਸਾਡੀ ਆਪਣਾ ਚੰਡੀਗੜ੍ਹ ਪੁਲਿਸ ਨਾਲ, ਹਰਿਆਣਾ ਪੁਲਿਸ, ਹਿਮਾਚਲ ਪੁਲਿਸ, ਇਹਨਾਂ ਨਾਲ ਰੈਗੂਲਰ ਕੋਆਰਡੀਨੇਸ਼ਨ ਮੀਟਿੰਗਸ ਰਹੀਆਂ ਨੇ, ਕਈ ਨਾਕੇ ਉਹਨਾਂ ਵੱਲੋਂ ਲਾਏ ਗਏ ਨੇ, ਕਈ ਨਾਕੇ ਸਾਡੇ ਕੋਲੋਂ ਲੱਗੇ ਨੇ, ਅਤੇ ਈਵਨ ਨਾਕਾਜ਼ ਦੇ ਉੱਤੇ ਲਾਈਵ ਕੈਮਰਾਜ਼ ਲੱਗੇ ਹੋਏ ਨੇ, ਲਾਈਵ ਮੋਨੀਟਰਿੰਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਕਰ ਰਿਹਾ। ਸੋ ਇੰਟਰ ਸਟੇਟ ਸਾਰੀ ਸਾਡੀ ਸੀਲਿੰਗ ਹੋਈ ਹੋਈ ਹੈ, ਈਵਨ ਸਾਡੀ ਇੰਟਰ ਡਿਸਟ੍ਰਿਕਟ ਵੀ ਕਈ ਅਹਿਮ ਲੋਕੇਸ਼ਨ ਦੇ ਉੱਤੇ ਉੱਥੇ ਵੀ ਸੀਲਿੰਗ ਕੀਤੀ ਗਈ। ਇਸ ਤੋਂ ਇਲਾਵਾ ਸਰ, ਕੋਈ ਬੈਡ ਆਂਸਰ ਕਿਸੇ ਵਾਰਦਾਤ ਨੂੰ ਅੰਜਾਮ ਨਾ ਦੇ ਸਕੇ, ਜਾਂ ਫਿਰ ਆਉਣ ਜਾਣ ਵਾਲੇ ਨੂੰ ਲੈ ਕੇ ਹੋਟਲਸ ਲੈ ਕੇ, ਖਾਸ ਤੌਰ ਤੇ ਜਿਹੜੇ ਰੈਸਟੋਰੈਂਟਸ ਨੇ, ਸਰਾਏ ਨੇ, ਉੱਥੇ ਵੀ ਪੂਰਾ ਧਿਆਨ ਹੈ? ਉਹ ਪਿਛਲੇ ਮਤਲਬ ਕਿ 3-4 ਡੇਜ਼ ਤੋਂ SSP ਸਾਹਿਬ ਦੀ ਨਿਗਰਾਨੀ ਹੇਠ ਅਸੀਂ ਜਿੰਨੇ ਵੀ ਹੋਟਲ ਸਰਾਵਾਂ ਨੇ ਸਾਰੇ ਚੈੱਕ ਕਰਾਏ ਨੇ, ਪਿਛਲੇ ਜਿਹੜੇ ਬੈਡ ਕਰੈਕਟਰਸ ਨੇ, POs ਨੇ, ਉਹਨਾਂ ਨੂੰ ਅਰੈਸਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਹੜੇ ਬੰਦੇ ਪੁਰਾਣੇ ਮਤਲਬ ਕ੍ਰਿਮੀਨਲ ਬੈਕਗ੍ਰਾਉਂਡ ਦੇ ਨੇ ਉਹਨਾਂ ਦੇ ਕਲੰਦਰੇ ਦਿੱਤੇ ਗਏ ਨੇ, ਅਤੇ ਇਸ ਤੋਂ ਇਲਾਵਾ ਮੈਕਸੀਮਮ ਆਰਮ ਡੈਪੋਜ਼ਿਸ਼ਨ ਐਜ਼ ਪਰ ਹਾਈਕੋਰਟ ਆਰਡਰਸ ਜਿੰਨੇ ਅਸੀਂ ਕਰ ਸਕਦੇ ਸੀਗੇ ਉਹ ਅਸੀਂ ਮਤਲਬ ਸਿਰਫ ਜਿਹੜੇ ਬੰਦੇ ਥ੍ਰੈਟ ਕਰ ਸਕਦੇ ਨੇ ਉਹਨਾਂ ਦੇ ਅਸੀਂ ਉਹਨਾਂ ਦੇ ਆਰਮ ਡਿਪੋਜ਼ਿਟ ਕਰਾਏ। ਵਨਰੇਬਲ ਜਿਹੜੇ ਪੋਲਿੰਗ ਸਟੇਸ਼ਨਸ ਨੇ ਉਹਨਾਂ ਦੇ ਵਾਸਤੇ ਕੁਝ ਖਾਸ ਅਰੇਂਜਮੈਂਟਸ ਲੋ ਐਂਡ ਆਰਡਰ ਨੂੰ ਦੇਖਦੇ ਹੋ? ਵਨਰੇਬਲ ਪੁਲਿਸ ਲੋਕੇਸ਼ਨ ਐਜ਼ ਪਰ ECI ਹੁੰਦਾ, ਉਹਦੇ ਵਿੱਚ ਅਸੀਂ ਆਲਰੇਡੀ CAPF ਲੱਗੀ ਹੋਈ ਹੈ, ਪੈਰਾਮਿਲਟਰੀ ਫੋਰਸ ਲੱਗੀ ਹੋਈ ਹੈ, ਸਿਰਫ ਗਾਈਡ ਪੁਲਿਸ ਦਾ ਲੱਗਦਾ, ਡਿਸਟ੍ਰਿਕਟ ਪੁਲਿਸ ਦਾ, ਬਾਕੀ ਸਾਰੀ ਪੈਰਾਮਿਲਟਰੀ ਫੋਰਸ ਲੱਗਦੀ ਹੈ। ਇਸ ਤੋਂ ਇਲਾਵਾ ਸਾਡੇ ਉੱਥੇ ਕੈਮਰਾਜ਼ ਐਂਡ ਉਹਦੇ ਨਾਲ CCTV ਦੀ ਮੋਨੀਟਰਿੰਗ ਉਹ ਵੀ ਕਵਰ ਕੀਤਾ ਜਾਂਦਾ ਹੈ। ਬਿਲਕੁਲ, ਜਿੱਦਾਂ ਸਾਹਮਣੇ ਪੂਰਾ ਬਰੀਫਿੰਗ ਕੀਤਾ ਹੈ, ਹਾਲਾਂਕਿ ਪੂਰਾ ਜਿਹੜਾ ਹੈ
ਇਹ ਪੁਆਇੰਟ ਟੂ ਪੁਆਇੰਟ ਜਿਹੜਾ ਸਰਚ ਆਪਰੇਸ਼ਨ ਕੀਤਾ ਜਾ ਰਿਹਾ। ਖਾਸ ਤੌਰ ਤੇ ਇੱਕ ਹੋਰ ਤਸਵੀਰ ਤੁਹਾਨੂੰ ਦਿਖਾ ਦਈਏ, ਕਿਉਂਕਿ ਅੰਦਰ ਦੀ ਇਹ ਤਸਵੀਰ ਨੇ ਪੋਲਿੰਗ ਸਟੇਸ਼ਨ ਦੀ, ਪੁਲਿਸ ਸਟੇਸ਼ਨ ਦੇ ਅੰਦਰ ਦੀ ਇਹ ਤਸਵੀਰ ਹੈ ਜਿੱਥੇ ਪੂਰਾ ਬਰੀਫ ਕੀਤਾ ਜਾ ਰਿਹਾ ਔਰ ਮਕਸਦ ਇਹੀ ਹੈ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਲਾਅ ਐਂਡ ਆਰਡਰ ਜਿਹੜਾ ਖਰਾਬ ਨਾ ਹੋਵੇ। ਡੀ ਐਸ ਪੀ ਹਰਸਿਮਰਨ ਸਿੰਘ ਬਲ ਵੀ ਸਾਡੇ ਨਾਲ ਮੌਜੂਦ ਨੇ। ਬਲ ਸਾਹਿਬ, ਕਿਉਂਕਿ ਬਹੁਤ ਜ਼ਰੂਰੀ ਹੋ ਜਾਂਦਾ, ਬਹੁਤ ਅਹਿਮ ਹੋ ਜਾਂਦਾ ਹੈ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਲਾਅ ਐਂਡ ਆਰਡਰ ਨਾ ਖਰਾਬ ਕਰੇ, ਉਹਦੇ ਮੱਦੇਨਜ਼ਰ ਕਿਸ ਤਰ੍ਹਾਂ ਦੀ ਤਿਆਰੀ? ਬੇਸਿਕਲੀ ਜਿਹੜੀ ਸਾਡੀ ਸਿਕਿਉਰਿਟੀ ਬੀਫ ਅਪ ਕੀਤੀ ਹੋਈ ਹੈ ਅਤੇ ਇੱਧਰ ਜਿਹੜੀ ਹੈਗੀ ਹੈ ਆਪਣੇ ਪਰਲੇ ਪਾਸੇ ਐਡਮਿਨਿਸਟ੍ਰੇਸ਼ਨ ਵੱਲੋਂ ਜਿਹੜੇ ਪ੍ਰਜ਼ਾਈਡਿੰਗ ਅਫਸਰ ਵਗੈਰਾ ਲੱਗਣਗੇ, ਉਧਰੋਂ ਪ੍ਰਜ਼ਾਈਡਿੰਗ ਅਫਸਰ ਦੇਵਾਂਗੇ, ਇੱਧਰੋਂ ਅਸੀਂ ਆਪਣੀ ਟੀਮ ਦੇਵਾਂਗੇ। ਯਾਨੀ ਕਿ ਕੋਆਰਡੀਨੇਟ ਜਿਹੜਾ ਹੈ ਕੀਤੀ ਹੋਈ ਹੈ, ਇਹ ਸਾਡੀ ਰਿਸੈਪਸ਼ਨ ਬਣੀ ਹੋਈ ਹੈ ਤੇ ਇੱਥੇ ਅਸੀਂ ਦੋਵੇਂ ਪਾਰਟੀਆਂ ਨੂੰ ਰਿਸੈਪਸ਼ਨ ਬਾਰੇ ਥੋੜਾ ਜਿਹਾ ਦੱਸ ਦਿਓ ਕਿ ਕਿਸ ਤਰ੍ਹਾਂ ਦੇ ਕਾਊਂਟਿੰਗ ਜਿਹੜੇ ਉਹ ਬਣਾਏ ਗਏ ਨੇ, ਕਿ ਕਿਸ ਤਰ੍ਹਾਂ ਉਹ ਲੋਕਾਂ ਨੂੰ ਜਾਂ ਜਿਸ ਤਰ੍ਹਾਂ ਕੋਈ ਕਿਸੇ ਨਾ ਤਰ੍ਹਾਂ ਦੀ ਕੋਈ ਖੱਜਲ ਖਵਾਰੀ ਨਾ। ਇਹ ਇਹਨਾਂ ਦੇ ਵਿੱਚ ਅਸੀਂ ਉਹਦੇ ਨੋਮੀਨੇਸ਼ਨ ਕੀਤੀ ਹੋਈ ਹੈ, ਸਾਡੇ ਪੰਜਾਬ ਪੁਲਿਸ ਦੇ ਵੀ ਤੇ ਸਿਵਲ ਪ੍ਰਸ਼ਾਸਨ ਦੇ ਵੀ ਲੱਗੇ ਹੋਏ ਹੈ। ਯਾਨੀ ਕਿ ਪ੍ਰਸ਼ਾਸਨ ਤੇ ਪੁਲਿਸ ਅਧਿਕਾਰੀਆਂ ਦੀ ਪੂਰਾ ਆਪਸ ਕੋਆਰਡੀਨੇਸ਼ਨ ਹੈ ਜੀ। ਤੇ ਬਿਲਕੁਲ ਜਿੱਦਾਂ ਸਰ ਨੇ ਦੱਸਿਆ ਕਿ ਕੋਆਰਡੀਨੇਸ਼ਨ ਕਰ ਕਿ ਪੂਰਾ ਪੁਲਿਸ ਵਿਭਾਗ ਵੱਲੋਂ, ਪ੍ਰਸ਼ਾਸਨਿਕ ਵਿਭਾਗ ਵੱਲੋਂ ਪੂਰਾ ਕੋਆਰਡੀਨੇਟ ਕੀਤਾ ਜਾ ਰਿਹਾ ਕਿ ਆਪਸ ਚ, ਕਿਉਂਕਿ ਇੱਕ ਪਾਸੇ ਪੂਰਾ ਜਿਹੜਾ ਪੋਲਿੰਗ ਸਟੇਸ਼ਨ ਪ੍ਰਸ਼ਾਸਨਿਕ ਜਿਹੜੀ ਟੀਮ ਹੈ ਉਹ ਇੱਥੇ ਬੈਠੀ ਹੋਈ ਹੈ, ਦੂਜੇ ਪਾਸੇ ਪੁਲਿਸ ਦੀ ਪੂਰੀ ਟੀਮ ਹੈ। ਯਾਨੀ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਲਾਅ ਐਂਡ ਆਰਡਰ ਨਾ ਖਰਾਬ ਹੋਵੇ, ਪੁਲਿੰਗ ਸਟੇਸ਼ਨ 'ਚ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਹੋ, ਇਸ ਕਰਕੇ ਪੂਰਾ ਜਿਹੜਾ ਅਰੇਂਜਮੈਂਟ ਕੀਤਾ ਹੋਇਆ ਔਰ ਖਾਸ ਤੌਰ ਤੇ ਕਿਸੇ ਵੀ ਤਰ੍ਹਾਂ ਕੋਈ ਖਰਾਬੀ ਨਾ ਹੋਵੇ, ਕੋਈ ਕੈਪਚਰਿੰਗ ਦਾ ਉਹ ਨਾ ਹੋਵੇ, ਉਹਦਾ ਵੀ ਬੜਾ ਬਹੁਤ ਹੀ ਧਿਆਨ ਰੱਖਿਆ ਹੋਇਆ ਔਰ ਪੂਰਾ ਮੋਨੀਟਰਿੰਗ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਮੋਹਾਲੀ ਤੋਂ ਕੈਮਰਾਮੈਨ ਅਜੀਤ ਕੁਮਾਰ ਨਾਲ ਮਨੋਜ ਰਾਠੀ, ਨਿਊਜ਼ 18 ਪੰਜਾਬ।